हाँ जी, गुड मॉर्निंग स्टूडेंट्स। बेटा आज का जो अपना टॉपिक है दैट इज़ अंडरराइटिंग एंड अंडरराइटर्स अकाउंट which is a part of corporate accounting, as you all know. So we will study what is underwriting, what are the different types of underwriting, right, and how can a firm sign an underwriting agreement. We will study all these concepts in this chapter. So sab to pehla we will understand what do you mean by underwriting. See, underwriting की हुंदा बेटा that कि ਜਦੋਂ ਵੀ ਕੋਈ ਕੰਪਨੀ ਆਪਣਾ IPO ਲੈ ਕੇ ਆਉਂਦੀ ਹੈ ਜਿਹਨੂੰ ਆਪਾਂ ਕਹਿੰਦੇ ਆ ਇਨੀਸ਼ੀਅਲ ਪਬਲਿਕ ਆਫਰ, ਸੋ ਹਰੇਕ ਕੰਪਨੀ ਨੂੰ ਡਰ ਹੁੰਦਾ ਹੈ ਕਿ ਉਹਦੀ ਕੰਪਨੀ ਦੇ ਜਿਹੜੇ ਸ਼ੇਅਰਸ ਨੇ ਪਬਲਿਕ ਸਬਸਕ੍ਰਾਈਬ ਕਰੇਗੀ ਕਿ ਨਹੀਂ ਕਰੇਗੀ। ਆਪਣੇ ਰਿਸਕ ਨੂੰ ਮਿਨੀਮਾਈਜ਼ ਕਰਨ ਦੇ ਲਈ ਕੰਪਨੀ ਵੇਰੀਅਸ ਇੰਡੀਵਿਜੂਅਲਸ, ਕੰਪਨੀਜ਼, ਫਰਮਸ ਨਾਲ ਐਗਰੀਮੈਂਟ ਕਰ ਲੈਂਦੀ ਹੈ ਕਿ ਜੇ ਕੱਲ੍ਹ ਨੂੰ ਕੰਪਨੀ ਦੇ ਸ਼ੇਅਰਸ ਸਬਸਕ੍ਰਾਈਬ ਨਹੀਂ ਹੋਣਗੇ ਤਾਂ ਕੰਪਨੀ ਦੇ ਸ਼ੇਅਰਸ ਨੂੰ ਫਿਰ ਉਹ ਪਰਸਨਸ ਸਬਸਕ੍ਰਾਈਬ ਕਰਨਗੇ, ਅਤੇ ਜਿਹੜੇ ਪਰਸਨਸ ਕੰਪਨੀ ਨਾਲ ਐਗਰੀਮੈਂਟ ਕਰਦੇ ਨੇ ਕੰਪਨੀ ਦੇ ਸ਼ੇਅਰਸ ਨੂੰ ਸਬਸਕ੍ਰਾਈਬ ਕਰਨ ਦਾ, ਇਨ ਕੇਸ ਕੰਪਨੀ ਹੈਜ਼ ਸਾਈਨਡ ਦੈਟ ਐਗਰੀਮੈਂਟ ਵਿਦ ਦੈਮ, ਤਾਂ ਉਸ ਨੂੰ ਆਪਾਂ ਕਹਿੰਦੇ ਹਾਂ ਕੰਟਰੈਕਟ ਆਫ ਅੰਡਰਰਾਈਟਿੰਗ। ਐਂਡ ਜਿਹੜੇ ਪਰਸਨਸ ਉਹ ਐਗਰੀਮੈਂਟ ਸਾਈਨ ਕਰਦੇ ਨੇ ਦੇ ਆਰ ਨੋਨ ਐਜ਼ ਅੰਡਰਰਾਈਟਰਸ। ਐਂਡ ਇਹ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਅੰਡਰਰਾਈਟਰ ਕੋਈ ਇੰਡੀਵਿਜੂਅਲ ਹੀ ਹੋਵੇ, ਇਟ ਇਜ਼ ਨਾਟ ਨੈਸੈਸਰੀ। ਅੰਡਰਰਾਈਟਰ ਕੁਡ ਬੀ ਐਨ ਇੰਡੀਵਿਜੂਅਲ, ਕੁਡ ਬੀ ਅ ਫਰਮ, ਕੁਡ ਬੀ ਐਨ ਇੰਸਟੀਟਿਊਸ਼ਨ, ਕੁਡ ਬੀ ਅ syndicate, right? So that is underwriting, right? Next is what are the advantages कि company underwriting the agreement करती है तो ਉਹਦੇ ਨਾਲ company ਨੂੰ ਕੀ ਫਾਇਦਾ ਹੁੰਦਾ। It has lots of advantages for a company। ਇਹਦੇ ਨਾਲ ਕੀ ਹੁੰਦਾ ਹੈ ਕਿ company ਨੇ ਜਿਹੜੇ shares public ਨੂੰ issue ਕੀਤੇ ਨੇ ਉੱਥੇ ਸਬਸਕ੍ਰਿਪਸ਼ਨ ਜਿਹੜੀ ਹੈ ਉਹ ਸ਼ੋਰ ਹੋ ਜਾਂਦੀ ਹੈ ਕਿ ਜੇ ਕੱਲ੍ਹ ਉਹਨਾਂ ਦੇ ਸ਼ੇਅਰਸ ਪਬਲਿਕ ਸਬਸਕ੍ਰਾਈਬ ਨਹੀਂ ਕਰਦੀ ਤਾਂ ਅੰਡਰਰਾਈਟਰਸ ਨੇ ਉਹਨਾਂ ਦੇ ਸ਼ੇਅਰਸ ਨੂੰ ਸਬਸਕ੍ਰਾਈਬ ਕਰ ਲੈਣਾ, ਰਿਸਕ ਘਟ ਜਾਂਦਾ ਹੈ, right? Underwriting of shares makes them more reliable among the prospective subscribers. They feel that had it been a weak proposition, underwriters would not have underwritten the shares. ਅੰਡਰਰਾਈਟਿੰਗ ਨਾਲ ਜਦੋਂ ਕੋਈ ਕੰਪਨੀ ਅੰਡਰਰਾਈਟਰਸ ਨਾਲ ਅੰਡਰਰਾਈਟਿੰਗ ਦਾ ਐਗਰੀਮੈਂਟ ਕਰਦੀ ਹੈ ਤਾਂ ਇਹਦੇ ਨਾਲ ਇੱਕ ਕੰਪਨੀ ਜਿਹੜੀ ਹੈ ਉਹਦੀ ਯੂ ਕੈਨ ਸੇ ਇਮੇਜ ਇੰਪਰੂਵ ਹੋ ਜਾਂਦੀ ਹੈ। ਉਹ ਹੋਰ ਪ੍ਰੋਸਪੈਕਟਿਵ ਸਬਸਕ੍ਰਾਈਬਰਸ ਜਿਨ੍ਹਾਂ ਨੇ ਫਿਊਚਰ ਦੇ ਵਿੱਚ ਕੰਪਨੀ ਦੇ ਸ਼ੇਅਰਸ ਨੂੰ ਸਬਸਕ੍ਰਾਈਬ ਕਰਨਾ ਹੈ, ਉਹਨਾਂ ਦੇ ਆਈਜ਼ ਦੇ ਵਿੱਚ ਕੰਪਨੀ ਦੀ ਪੋਜੀਸ਼ਨ ਇੰਪਰੂਵ ਹੋ ਜਾਂਦੀ ਹੈ, ਕੰਪਨੀ ਹੋਰ ਰਿਲਾਇਬਲ ਹੋ ਜਾਂਦੀ ਹੈ। ਕਿਉਂਕਿ ਜਿਹੜੇ ਅੰਡਰਰਾਈਟਰਸ ਹੁੰਦੇ ਨੇ ਓਬਵੀਅਸਲੀ ਉਹ ਕਿਸੇ ਜਿਹੀ ਕੰਪਨੀ ਨਾਲ ਅੰਡਰਰਾਈਟਿੰਗ ਦਾ ਐਗਰੀਮੈਂਟ ਨਹੀਂ ਸਾਈਨ ਕਰਨਗੇ ਜਿਹੜੀ ਖੁਦ ਫਾਈਨੈਂਸ਼ੀਅਲੀ ਵੀਕ ਹੈ ਜਾਂ ਜਿਹੜੀ ਕਿ ਫਾਈਨੈਂਸ਼ੀਅਲੀ ਸਾਊਂਡ ਨਹੀਂ ਹੈ, ਜਾਂ ਜਿਹੜੀ ਕੰਪਨੀ ਜਿਹੜੀ ਹੈ ਇੰਨੀ ਸਟਰੋਂਗ ਨਹੀਂ ਹੈ। ਅੰਡਰਰਾਈਟਰਸ ਜਿਹੜੇ ਨੇ ਇਹ ਖੁਦ ਬੇਟਾ ਇੱਕ ਐਕਸਪਰਟਸ ਹੁੰਦੇ ਨੇ ਜਿਨ੍ਹਾਂ ਨੂੰ ਪਤਾ ਹੁੰਦਾ ਹੈ ਕਿ ਕਿੱਥੇ ਸ਼ੇਅਰਸ ਜਿਹੜੇ ਨੇ ਉਹ ਸਬਸਕ੍ਰਾਈਬ ਕੀਤੇ ਜਾਣਗੇ, ਕਿਵੇਂ ਸ਼ੇਅਰਸ ਦੀ ਸਬਸਕ੍ਰਿਪਸ਼ਨ ਕਰਵਾਉਣੀ ਹੈ। ਦੇ ਆਰ ਫਾਈਨੈਂਸ਼ੀਅਲ ਐਕਸਪਰਟਸ ਜਿਨ੍ਹਾਂ ਦੀ ਫਾਈਨੈਂਸ਼ੀਅਲ ਪੋਜੀਸ਼ਨ ਬਹੁਤ ਸਾਊਂਡ ਹੁੰਦੀ ਹੈ। ਇਹ ਕੰਪਨੀ ਨੂੰ ਐਡਵਾਈਸ ਦਿੰਦੇ ਨੇ ਐਜ਼ ਟੂ ਵੇਅਰ ਐਂਡ ਹਾਊ ਦ ਸ਼ੇਅਰਸ ਆਰ ਟੂ ਬੀ ਸੋਲਡ, ਬਿਕੋਜ਼ ਇਹਨਾਂ ਕੋਲ ਆਪਣੀ ਜਿਹੜੀ ਕੰਪਨੀ ਇਹਨਾਂ ਨਾਲ ਐਗਰੀਮੈਂਟ ਸਾਈਨ ਕਰਦੀ ਹੈ ਉਹ ਸਾਈਨ ਕਰਨ ਦਾ ਬੈਨੀਫਿਟ ਇਹੀ ਹੁੰਦਾ ਕਿ ਕੰਪਨੀ ਨੂੰ ਅੰਡਰਰਾਈਟਰਸ ਦੀ ਫਾਈਨੈਂਸ਼ੀਅਲ ਐਡਵਾਈਸ ਜਿਹੜੀ ਹੈ ਉਹ ਮਿਲ ਜਾਂਦੀ ਹੈ। ਫਰਦਰ ਇਟ ਇਨਕਰੀਜ਼es the goodwill and improves the reputation of the company, right? Last is underwriting helps in geographical dispersal of securities over an extensive area because of the specialized knowledge of the securities market. ਹੁਣ ਜਿਨ੍ਹਾਂ ਪਰਸਨਸ ਦੇ ਨਾਲ ਜਿਨ੍ਹਾਂ ਅੰਡਰਰਾਈਟਰਸ ਦੇ ਨਾਲ ਕੰਪਨੀ ਨੇ ਐਗਰੀਮੈਂਟ ਸਾਈਨ ਕੀਤਾ ਹੈ ਉਹ ਵਾਈਡਲੀ ਸਕੈਟਰਡ ਹੁੰਦੇ ਨੇ, ਰਾਈਟ? ਉਹਦੇ ਨਾਲ ਕੀ ਹੁੰਦਾ ਹੈ ਕਿ ਕੰਪਨੀ ਦੀਆਂ ਜਿਹੜੀਆਂ ਸਿਕਿਉਰਿਟੀਜ਼ ਨੇ ਉਹ ਦੇਸ਼ ਦੇ ਡਿਫਰੈਂਟ ਕੋਨਿਆਂ 'ਚੋਂ ਜਦੋਂ ਲੋਕ ਕੰਪਨੀ ਦੇ ਸ਼ੇਅਰਸ ਨੂੰ ਸਬਸਕ੍ਰਾਈਬ ਕਰਨਗੇ ਉਹਦੇ ਨਾਲ ਜਿਹੜੀਆਂ ਸਿਕਿਉਰਿਟੀਜ਼ ਨੇ ਉਹ ਵੀ ਜਿਓਗ੍ਰਾਫਿਕਲੀ ਡਿਸਪਰਸ ਹੁੰਦੀਆਂ ਨੇ ਵੱਡੇ ਏਰੀਆ ਦੇ ਵਿੱਚ। ਇਹ ਹੁੰਦਾ ਕਿਵੇਂ ਪੋਸੀਬਲ ਹੁੰਦਾ ਹੈ? ਬਿਕੋਜ਼ ਆਫ ਦ ਸਪੈਸ਼ਲਾਈਜ਼ਡ ਨੌਲੇਜ ਆਫ ਦ ਸਿਕਿਉਰਿਟੀਜ਼ ਮਾਰਕੀਟ ਵਿਚ ਇਜ਼ ਵਿਦ ਦੀ ਅੰਡਰਰਾਈਟਰਸ। ਸੋ ਇਹ ਸਾਰੇ ਐਡਵਾਂਟੇਜਸ ਨੇ ਜੋ ਇੱਕ ਕੰਪਨੀ ਨੂੰ ਅੰਡਰਰਾਈਟਰਸ ਨਾਲ ਐਗਰੀਮੈਂਟ ਸਾਈਨ ਕਰਨ 'ਤੇ ਹੁੰਦੇ ਨੇ। Next is underwriting commission. Now see, underwriters ਹੁਣ ਆਪਣੀਆਂ services render ਕਰ ਰਹੇ ਨੇ ਕੰਪਨੀ ਨੂੰ, so for their services company ਉਹਨਾਂ ਨੂੰ ਜੋ amount pay ਕਰਦੀ ਹੈ, ਜੋ consideration pay ਕਰਦੀ ਹੈ, that is known as underwriting commission. ਇਹ ਜਿਹੜੀ ਕਮਿਸ਼ਨ ਦਿੱਤੀ ਜਾਂਦੀ ਹੈ ਬੇਟਾ ਅੰਡਰਰਾਈਟਰਸ ਨੂੰ, ਇਟ ਮੇ ਬੀ ਪੇਡ ਇਨ ਕੈਸ਼ ਔਰ ਇਨ ਫੁਲੀ ਪੇਡ ਸ਼ੇਅਰਸ, ਕਿਸੇ ਵੀ ਮੋਡ 'ਚ ਪੇ ਕੀਤੀ ਜਾ ਸਕਦੀ ਹੈ। ਐਂਡ ਇਟ ਇਜ਼ ਆਲਵੇਜ਼ ਕੈਲਕੂਲੇਟਡ ਔਨ ਦੀ ਇਸ਼ੂ ਪ੍ਰਾਈਸ ਆਫ ਦ ਸ਼ੇਅਰਸ ਔਰ ਡਿਬੈਂਚਰਸ, ਸੋ ਅੰਡਰਰਿਟਨ ਐਟ ਅ ਫਿਕਸਡ ਪਰਸੈਂਟੇਜ ਐਜ਼ ਪਰ ਐਗਰੀਮੈਂਟ।
Students, please note this line carefully that the underwriting commission hai, it is always calculated on the issue price of the shares, right? जिन्ना issue price है उसते calculate होंदी है. For example, company ने 10,000 shares ਜਿਹੜੇ ਨੇ public ਨੂੰ issue ਕੀਤੇ ਨੇ. Public ਨੇ underwriters ਨਾਲ agreement ਕੀਤਾ ਹੋਇਆ ਹੈ at the rate 5% ਉਹਨਾਂ ਨੂੰ ਜਿਹੜੀ ਹੈ commission ਦਿੱਤੀ ਜਾਏਗੀ, right? Now public has subscribed for 8,000 shares. Now how many shares are left? 2,000. So underwriters और 2,000 shares subscribe कर लेंगे, but उन्होंने commission किसते मिलेगी बेटा? 10,000 shares ऊपर, right? जे 10 rupees दा share है तो 10,000 into 10 would be 1 lakh ऊपर अपा 5% commission calculate करके underwriters नु company pay करेगी. Is it clear? एक होंदा बेटा इहदे विच concept that is marked and unmarked applications. See, marked and unmarked applications की ਹੁੰਦੀਆਂ ਨੇ बेटा? Marked applications ਉਹ applications ਹੁੰਦੀਆਂ ਨੇ जो underwriters ਦੇ ਨਾਮ ਦੀ stamp bear ਕਰਦੀਆਂ ਨੇ. ਜਦੋਂ ਕੰਪਨੀ ਅੰਡਰਰਾਈਟਰਸ ਨਾਲ ਐਗਰੀਮੈਂਟ ਕਰਦੀ ਹੈ ਕਿ ਤੁਸੀਂ ਸਾਡੇ ਸ਼ੇਅਰਸ ਸਬਸਕ੍ਰਾਈਬ ਕਰਨੇ ਨੇ, ਜੇਕਰ ਕੱਲ੍ਹ ਨੂੰ ਪਬਲਿਕ ਸਬਸਕ੍ਰਾਈਬ ਨਹੀਂ ਕਰਦੀ, ਆਪਣੇ ਰਿਸਕ ਨੂੰ ਮਿਨੀਮਾਈਜ਼ ਕਰਨ ਦੇ ਲਈ ਕੰਪਨੀ ਇਸ ਤਰ੍ਹਾਂ ਦਾ ਐਗਰੀਮੈਂਟ ਕਰ ਰਹੀ ਹੈ, ਤਾਂ ਅੰਡਰਰਾਈਟਰਸ ਫਰਦਰ ਕੀ ਕਰਦੇ ਨੇ, ਉਹ ਐਪਲੀਕੇਸ਼ਨਸ ਉੱਪਰ ਉਹਨਾਂ ਦੇ ਨਾਮ ਦੀ ਸਟੈਂਪ ਲੱਗੀ ਹੁੰਦੀ ਹੈ. ਪਬਲਿਕ ਜਦੋਂ ਸ਼ੇਅਰਸ ਸਬਸਕ੍ਰਾਈਬ ਕਰਦੀ ਹੈ, ਪਬਲਿਕ ਨੇ ਸ਼ੇਅਰ ਸਬਸਕ੍ਰਾਈਬ ਕੀਤੇ, ਕੰਪਨੀ ਕੋਲ ਐਪਲੀਕੇਸ਼ਨਸ ਆਈਆਂ, उन एप्लीकेशनस उपर अंडरराइटर्स के नाम की स्टैंप होएगी, कई उपर किसी की होएगी, किसी उपर किसी की होएगी. कुछ एप्लीकेशनस एवें दियां भी होणगियां बेटा जो अनमार्कड ने, जिन्हां उपर किसी दे भी नाम की स्टैंप बीयर नहीं होएगी. सो जिन्नियां मार्कड एप्लीकेशनस, फॉर एग्जाम्पल देयर आर 3 अंडरराइटर्स A B C, राइट? ए ने कंपनी के 5,000 शेयर्स नूं सबसक्राइब करन दा एग्रीमेंट साइन कीता है. ए दे नाम दियां जिहड़ियां एप्लीकेशनस जो कंपनी को आईयां ने, जो ए दे नाम की स्टैंप बीयर कर रही ने, वो हैगियां ने बेटा लेट्स से 3,000. हुण फिर जिहड़ा ए अंडरराइटर है उहदी किन्ने नंबर ऑफ शेयर्स नाल लायबिलिटी रिड्यूस होगी? 3,000. नाउ ए विल बी लायबल फॉर 2,000 शेयर्स. So marked applications are those applications which bear the stamp of the underwriter, and unmarked applications are those which don't bear the stamp of any of the underwriters. So ਜਿਹੜੀ unmarked applications ਹੁੰਦੀਆਂ ਨੇ ਉਹਨਾਂ ਨੂੰ ਆਪਾਂ underwriters ਦੇ ਵਿੱਚ gross liability ਦੀ ਰੇਸ਼ੋ 'ਚ ਡਿਸਟ੍ਰੀਬਿਊਟ ਕਰ ਦਿੰਦੇ ਆ, ਜਾਂ ਜਿਵੇਂ ਆਪਾਂ ਨੂੰ numerical 'ਚ ਲਿਖਿਆ ਹੋਇਆ ਹੈ ਉਸ ਰੇਸ਼ੋ ਦੇ ਵਿੱਚ ਆਪਾਂ ਉਹਨਾਂ ਨੂੰ ਡਿਸਟ੍ਰੀਬਿਊਟ ਕਰ ਦਿੰਦੇ ਆ, ਜਿਹਦੇ ਨਾਲ underwriters ਦੀ liability reduce ਹੋ ਜਾਂਦੀ ਹੈ. Okay, I hope so you all are getting what I am saying. Next is beta types of underwriting contracts. There are various types of underwriting contracts: pure underwriting, firm underwriting, sub underwriting, partial underwriting. Let's study one by one. First is pure underwriting. See, under this type of contract, underwriters undertake to subscribe for shares to a certain limit only when offer is made to public is not fully subscribed for by him. So pure underwriting ਦੇ ਵਿੱਚ ਕੀ ਹੈ? Let's say 10,000 shares public ਨੂੰ issue ਕੀਤੇ ਗਏ ਨੇ by the company, 8,000 public ने subscribe ਕਰ ਲਏ ਨੇ, 2,000 shares ਫਿਰ कौन subscribe करेगा? Underwriter. It is complete underwriting also. Pure underwriting is also known as complete underwriting, ਜਿਹਦੇ ਵਿੱਚ underwriter company ਦੇ complete shares ਨੂੰ underwrite ਕਰਨ ਦੀ liability undertake ਕਰਦਾ है. Firm underwriting on the other hand, it is firm underwriting ਦੇ ਵਿੱਚ ਕੀ ਹੁੰਦਾ ਬੇਟਾ? I'll tell you with the help of an example. For example, company ਨੇ 5,000 shares issue ਕੀਤੇ ਨੇ to the public for subscription. Underwriter ਨਾਲ agreement ਹੋਇਆ ਹੈ ਕਿ in case the public don't subscribe for company's shares, then underwriter will subscribe for the whole number of shares, right? Let's say, not sorry for a whole number of shares, let's say for 2,000 shares Leo subscribe karega. And apart from this, underwriter also enters into an agreement कि वो 2,000 shares the company दे लएगा ही लएगा. Firm underwriting ਦੇ case ਦੇ ਵਿੱਚ ਕੀ ਹੁੰਦਾ ਕਿ ਜੇ ਮੰਨ ਲਓ ਕੱਲ ਨੂੰ company ਦੇ shares public subscribe ਕਰ ਵੀ ਜਾਂਦੀ ਹੈ, company ਨੇ 5,000 shares subscribe ਕੀਤੇ ਸੀ, 5,000 ਦੇ 5,000 पब्लिक सबसक्राइब कर गई है, लेकिन अंडरराइटर का कंपनी नाल फर्म अंडरराइटिंग का एग्रीमेंट होया है कि 2,000 शेयर्स तो मैं सबसक्राइब करूँगा,
ਤਾਂ ਚਾਹੇ ਪਬਲਿਕ ਨੇ ਫੁੱਲੀ ਸਬਸਕ੍ਰਾਈਬ ਕਰ ਲੈਣੇ, ਪਰ ਪਹਿਲਾ ਕੰਪਨੀ ਫਰਮ ਅੰਡਰਰਾਈਟਿੰਗ ਐਗਰੀਮੈਂਟ ਦੇ ਅੰਡਰ ਅੰਡਰਰਾਈਟਰ ਨੂੰ 2000 ਸ਼ੇਅਰਸ ਇਸ਼ੂ ਕਰੇਗੀ। ਇਹਦੇ ਵਿੱਚ ਕੀ ਹੁੰਦਾ ਹੈ, firm underwriting contract, the underwriters, instead of standing behind the offer, agree to make an outright purchase of shares. Firm underwriting, which underwriters stipulate that they be allotted a given number of shares, whether or not the issue is oversubscribed. मतलब underwriters ਨੂੰ general public ਦੇ ਉੱਪਰ priority ਮਿਲਦੀ ਹੈ shares allot ਕਰਨ ਦੇ ਵਿੱਚ, ਜੇ ਉਹਨੇ firm underwriting ਦਾ agreement ਕੀਤਾ ਹੋਇਆ with the company. Next is sub underwriting. ਸਬ ਅੰਡਰਰਾਈਟਿੰਗ ਕੀ ਹੁੰਦਾ ਹੈ ਕਿ ਹੁਣ ਦੇਖੋ ਕੰਪਨੀ ਨਾਲ ਐਗਰੀਮੈਂਟ ਹੋਇਆ ਹੈ ਅੰਡਰਰਾਈਟਰ ਦਾ। ਇਨ ਕੇਸ ਦ ਇਸ਼ੂ ਇਜ਼ ਆਫ ਲਾਰਜ ਅਮਾਊਂਟ, ਅੰਡਰਰਾਈਟਰ ਆਪਣੀ ਲਾਇਬਿਲਿਟੀ ਨੂੰ ਰਿਡਿਊਸ ਕਰਨ ਦੇ ਲਈ ਬੇਟਾ ਫਰਦਰ ਐਗਰੀਮੈਂਟ ਕਰ ਲੈਂਦਾ ਹੁੰਦਾ ਹੈ, ਰਾਈਟ, ਕਿਸੇ ਪਰਸਨ ਦੇ ਨਾਲ, ਕਿਸੇ ਇੰਡੀਵਿਜੂਅਲ ਦੇ ਨਾਲ, ਕਿਸੇ ਕੰਪਨੀ ਦੇ ਨਾਲ, ਤੇ ਜਿਹੜਾ ਉਹ ਐਗਰੀਮੈਂਟ ਕਰੇਗਾ ਉਸ ਪਰਸਨ ਦੇ ਨਾਲ, ਦੈਟ ਵੁੱਡ ਬੀ ਅ ਕੰਟਰੈਕਟ ਆਫ ਸਬ ਅੰਡਰਰਾਈਟਿੰਗ। ਹੁਣ ਸਬ ਅੰਡਰਰਾਈਟਰ ਨੂੰ ਲਾਇਬਲ ਹੋਏਗਾ, ਅੰਡਰਰਾਈਟਰ ਕੰਪਨੀ ਨੂੰ ਲਾਇਬਲ ਹੋਏਗਾ। Sub underwriter is not liable to the company directly, right? Partial underwriting ਦੇ ਵਿੱਚ ਕੀ ਹੈ, if an issue of securities is partially underwritten, the issuing company is assumed to have underwritten the balance portion not underwritten by the underwriter. For example, company ਨੇ 1 lakh shares issue ਕੀਤੇ ਨੇ, ਜਿਹਦੇ ਵਿੱਚ 40,000 shares ਅੰਡਰਰਾਈਟਰ ਨਾਲ ਐਗਰੀਮੈਂਟ ਹੋਇਆ ਹੈ ਕਿ ਉਹ ਕੰਪਨੀ ਦੇ ਸ਼ੇਅਰਸ ਸਬਸਕ੍ਰਾਈਬ ਕਰੇਗਾ। Now what about 60,000 shares? तो we will assume कि 60,000 shares ਲਈ company खुद underwrite करेगी उसको, we assume that. So in such cases, marked applications are compared with the shares or debentures underwritten to determine the liability of the underwriters. All unmarked applications are assumed to be marked in favor of company. So there are two methods of calculating the liability of the underwriter. First case is when there is one underwriter. Second case is when there are several underwriters. So let's study one by one. When there is one underwriter, then there is no problem. See, I have made one statement. Gross liability ਦਿੱਤੀ ਹੋਈ ਹੈ, 1 lakh shares ਦੀ ਹੈ, public ਨੇ 80,000 shares ਦੀ subscribe ਕੀਤਾ ਹੈ, ਤਾਂ 20,000 shares ਨੂੰ subscribe ਕਰਨ ਦੀ liability ਕਿਹਦੀ ਹੋਗੀ, underwriter ਦੀ। If there is one underwriter, there is no issue. ਰਾਈਟ, ਜਿਹਨੇ ਪਬਲਿਕ ਨੇ ਸਬਸਕ੍ਰਾਈਬ ਕਰ ਲਈ ਉਹ ਤੁਸੀਂ ਗ੍ਰੋਸ ਲਾਇਬਿਲਿਟੀ ਚੋਂ ਲੈਸ ਕਰਕੇ ਐਂਡ ਯੂ ਵਿਲ ਬੀ ਲੈਫਟ ਵਿਦ ਦੀ ਨੈਟ ਲਾਇਬਿਲਿਟੀ ਜੋ ਕਿ ਸਬ ਅੰਡਰਰਾਈਟਰ ਲੈ ਲੇਗਾ, ਰਾਈਟ। ਨਾਓ ਦ ਕੁਐਸਚਨ ਇਜ਼ when there are 3 underwriters, when there are 4 underwriters, or when there is more than one underwriter. So first what we will do, we will see ਉਹਨਾਂ ਦੀ ਗ੍ਰੋਸ ਲਾਇਬਿਲਿਟੀ ਕਿੰਨੀ ਹੈ। ਜੇ ਉਹਨੇ 50% ਕਿਹਾ ਹੈ, Y ਨੇ 30% ਕਿਹਾ ਹੈ, Z ਨੇ 20% ਕਿਹਾ ਹੈ, ਤਾਂ ਟੋਟਲ ਨੰਬਰ ਆਫ ਸ਼ੇਅਰਸ ਨੂੰ ਆਪਾਂ ਇਸ ਪਰਸੈਂਟੇਜ ਡਿਵਾਈਡ ਕਰਕੇ ਉਹਨਾਂ ਦੀ ਇੰਡੀਵਿਜੂਅਲ ਜੋ ਗ੍ਰੋਸ ਲਾਇਬਿਲਿਟੀ ਹੈ ਉਹ ਫਾਈਂਡ ਆਊਟ ਕਰ ਲਾਂਗੇ, ਰਾਈਟ। ਇਟ ਇਜ਼ 22,500। ਵੀ ਵਿਲ ਟਾਕ ਅਬਾਊਟ ਵਨ ਅੰਡਰਰਾਈਟਰ। ਜਿੰਨੀਆਂ ਮਾਰਕਡ ਐਪਲੀਕੇਸ਼ਨਸ ਆਈਆਂ ਨੇ ਬੇਟਾ ਉਹ ਲੈਸ ਕਰ ਲਾਂਗੇ ਕਿ ਉਹਦੇ ਫੇਵਰ ਦੇ ਵਿੱਚ ਕਿੰਨੀਆਂ ਐਪਲੀਕੇਸ਼ਨਸ ਨੇ ਜੋ ਉਹਦੇ ਨਾਮ ਦੀ ਸਟੈਂਪ ਬੀਅਰ ਕਰ ਰਹੀਆਂ ਨੇ, ਉਹ ਲੈਸ ਹੋ ਜਾਏਗਾ। ਉਹ ਤਾਂ ਆਪਾਂ ਨੂੰ ਪਤਾ ਚੱਲ ਜਾਏਗਾ ਕਿ ਉਹਦੀ ਨੈਟ ਲਾਇਬਿਲਿਟੀ ਕਿੰਨੀ ਹੈ। ਜੋ ਅਨਮਾਰਕਡ ਐਪਲੀਕੇਸ਼ਨਸ ਹੋਣਗੀਆਂ ਬੇਟਾ ਉਹ ਗ੍ਰੋਸ ਲਾਇਬਿਲਿਟੀ ਦੀ ਰੇਸ਼ੋ 'ਚ ਡਿਸਟਰੀਬਿਊਟ ਕਰ ਦਾਂਗੇ, ਰਾਈਟ, ਐਂਡ ਨੈਟ ਲਾਇਬਿਲਿਟੀ ਆ ਜਾਏਗੀ, ਰਾਈਟ। ਸੋ ਉਸ ਤੋਂ ਆਪਾਂ ਨੂੰ ਪਤਾ ਚੱਲ ਜਾਏਗਾ ਕਿ ਉਹਦੀ ਕਿੰਨੀ ਨੈਟ ਲਾਇਬਿਲਿਟੀ ਹੈ। ਸੋ ਇਫ ਯੂ ਹੈਵ ਡਾਊਟ till here, you can drop your comments below, and rest part will be discussed in the next video. Thank you.